ना किछ आवत ना किछ जावत, सब खेल कियो हर रायो। कहो नानक अगम अगम है ठाकुर, भगत टेक हर नायो। गुरमुख प्यारियो, गुरु सवारियो, मेरा सतगुरु नानक चैनल सब्सक्राइब कर लियो ते वीडियो नू शेयर करियो, लाइक कमेंट भी जरूर करिया करो। साध संगत जेड़े वीर भैन चैनल ते नवे आए ने, सारयां दा स्वागत, सारयां दा ही धन्नवाद। गुरमुख प्यारियो, जे तुहाडे नाल इवें दा होवे जां इह संकेत आउण तां माड़ियां शक्तियां तों तंग परेशान होण लई तैयार रहो। केवल टूक मात्र ही आपां बेनतियां सांझियां करांगे। आओ आरंभता करिए, फतेह बुलाओ, आखो जी वाहिगुरू जी का खालसा, वाहिगुरू जी की फतेह। गुरमुख प्यारियो, धन साहिब श्री गुरु ग्रंथ साहिब पातशाह दी बाणी नूं पढ़िए। देखो अज गुरु ग्रंथ साहिब पातशाह दी बाणी दा जिहड़ा प्रताप सी साडे विचों चलिया गया। जिन्हां घरां दे विच गुरबाणी दा नित नेम है, जिन्हां घरां दे विच गुरु दी दित्ती हुई सिख्या कम कर रही है, जिन्हां घरां दे विच धन गुरु ग्रंथ साहिब पातशाह दी बाणी दा हजे प्रताप है जां बाणी नूं पढ़िया जा रहा है, जिथे बाणी दा नित नेम हुंदा है उहनां घरां दे उपर रहमत वरती हुई है। अज तुहाडे नाल इवें होवे, किवें दा होवे, जेकर अपना मन किते भी ना लगे, मन साडा अशांत होया होवे, मन दे विच टिका ना होवे, मन दे विच गलत मलत ख्याल चलन, जां फिर किते ना किते साडी बिरती भड़काऊ हो जाए, इत्थों टुट के उत्थे, उत्थों चल के उत्थे, इक ते सानू भरोसा ना बने, ये बहुत माड़े संकेत आ। गुरमुख प्यारियो, जां माड़ियां शक्तियां ने तंग परेशान करना है, किवें करना जी? देखो मनुख दे अंदर भी एहो जियां बिरतियां फिर कम कर दियां ने, मनुख दे अंदर भी एहो जियां बिरतियां पैदा हो जांदियां ने जिहड़ियां बड़ियां भैड़ियां हुंदियां ने। एक शैतान वालियां बिरतियां मनुख दे अंदर आ जांदियां ने जदों ये गुरु तो टुट के लांभे हो जाए। शैतान कहिंदे ने वेला मन शैतान दा घर, जदों मन जुड़िया रहे करदा रहे वाहिगुरू वाहिगुरू, जदों वेला हो गया कहे मैनू गुरु तो कोई मतलब नहीं, गुरु का नाम लेना त्याग दे छड़ दे, उत्थे फिर वेला मन शैतान का घर बन जाता है। तरह तरह दियां विचारां आउंदियां ने, फलाने का किवें बुरा करा, उहदा किवें माड़ा करा, इन्हां दे पुत्तर नूं नशे ते लावा, इन्हां दे धीआं पुत्तरां दी किवें गल्लां बनावा, की करा, इहो जिहा मन फिर इधरले पासे नूं दौड़दा रहिंदा। हालांकि कई बीबियां ने साडे ये मोर्चे संभाले हुए आ, अपने घर की गल नूं दबदियां ते दूसरे के घर की गल करन दे लई पिंड दे दूसरे पासे भी जाना पए तां भी नहीं कोई परवाह। हालांकि ये चीज़ां सानूं सिखणियां पैणगियां। अज जिन्हां दियां असीं आप गल्लां बनावांगे, कल नूं साडी औलाद किहो जी निकले ये किसे नूं कोई नहीं पता। गुरमुखो, इस करके आपां अपने वल भी झात मार लिया करिए, ये गल्लां दे चस्के बहुत भैड़े आ। गुरमुखो, पातशाह कहिंदे ने जे ये संकेत मिलते ने, अखीर असी कहने माड़िया शक्तियां सानू तंग कर दियां, साढ़े ते माड़े प्रभाव पै गए, कुछ साड़ियां गलतियां करके भी हुंदा, अपने आपे विचों कुछ माड़िया शक्तियां भी कढ़िए, साढ़े विच भी किते ना किते कुछ माड़िया शक्तियां ने, असी की करदे आ? गुरमुखो, जदों किसी का बुरा करन दे लई सोचदे आ, समझ लियो कि साढ़े विच माड़ी शक्ति माड़ी बिरती ने जन्म लै लिया, हुण असीं भी किते ना किते शैतान दा काम कर रहे हैं। गुरमुख प्यारियो, जदों बंदा कोई निंदा चुगली करता है, समझ लियो वह शैतान है, एक शैतान दा काम हुंदा। ते गुरमुख प्यारियो, जदों इंसान एक गल करके दूसरे दा काम विगाड़न वल ध्यान रखे, तो याद रखियो वह भी एक माड़ियां ही शक्तियां ने, माड़ियां ही तरंगा ने जिन्हां ने साडे मन नूं जकड़ लिया है। साध संगत, कुछ बेनतियां ने जिहड़ियां मैं आप जी नाल सांझियां कर रहा, बस थोड़ा जिहा टिका बना के सुनियो। मेरे सतगुरु ने रोकिया होया, मेरे पातशाह कहिंदे ने
ਇਵੇਂ ਦੇ ਸੰਕੇਤ ਆਉਣ ਤੇ ਯਾਦ ਰੱਖੀਂ ਤੈਨੂੰ ਘਾਟ ਮਹਿਸੂਸ ਹੋ ਰਹੀ ਹੈ ਕਿ ਤੈਨੂੰ ਗੁਰੂ ਦੀ ਘਾਟ ਹੈ, ਪੂਰਨ ਗੁਰੂ ਨਹੀਂ ਮਿਲਿਆ ਅਜੇ। ਤੈਨੂੰ ਗੁਰੂ ਪਾਤਸ਼ਾਹ ਦੇ ਨਾਮ ਦੀ ਜ਼ਰੂਰਤ ਹੈ। ਤੂੰ ਕਹਿੰਦਾ ਮਾੜੀਆਂ ਸ਼ਕਤੀਆਂ ਤੈਨੂੰ ਬਾਹਰੋਂ ਕੀ ਚਿੰਬੜਨੀਆਂ ਨੇ ਪਿਆਰਿਆ, ਤੇਰੇ 'ਤੇ ਅੰਦਰ ਹੀ ਮਾੜੀ ਸ਼ਕਤੀਆਂ ਕੰਮ ਕਰ ਰਹੀਆਂ ਨੇ। ਕਿੰਨੀਆਂ ਤੂੰ ਸ਼ਕਤੀਆਂ ਦੇ ਨਾਲ ਤੁਰ ਰਿਹਾ। ਦੇਖ, ਕਿਸੇ ਦਾ ਬੁਰਾ ਕਰਨ ਦੇ ਲਈ ਤੇਰੇ ਅੰਦਰ ਬਿਰਤੀ ਹੈ, ਕਿਸੇ ਦਾ ਚੰਗਾ ਕਰਨ ਦੇ ਲਈ ਕਦੀ ਤਿਆਰ ਨਹੀਂ ਹੁੰਦਾ। ਗੁਰਮੁਖੋ, ਕਿਸੇ ਦਾ ਕਿਵੇਂ ਮਾੜਾ ਕਰਨਾ, ਕਿਸੇ ਦੀ ਕਿਵੇਂ ਨਿੰਦਿਆ ਚੁਗਲੀ ਕਰਨੀ ਹੈ, ਕਿਸੇ ਦਾ ਕੀ ਕਰਨਾ, ਕਿਵੇਂ ਬੋਲਣਾ, ਕਿਸੇ ਦਾ ਕਿਵੇਂ ਮਨ ਦਿਖਾਉਣਾ, ਇਹ ਇਨਸਾਨ ਪੂਰੀ ਬਾਖੂਬੀ ਚੰਗੇ ਤਰੀਕੇ ਨਾਲ ਜਾਣਦਾ। ਪਰ ਦੇਖੋ, ਇਹ ਵੀ ਇੱਕ ਮਾੜੀਆਂ ਪਰੇਸ਼ਾਨੀਆਂ ਨੇ। ਇਹੋ ਹੀ ਮਾੜੀਆਂ ਆਦਤਾਂ ਕਰਕੇ ਮਨੁੱਖ ਨੂੰ ਦੁੱਖ ਭੋਗਣੇ ਪੈਂਦੇ ਆ, ਤੰਗ ਪਰੇਸ਼ਾਨ ਹੋਣਾ ਪੈਂਦਾ। ਗੁਰਮੁਖੋ, ਜੇ ਹੁਣ ਨਹੀਂ ਤਾਂ ਆਉਣ ਵਾਲੇ ਸਮੇਂ ਲਈ ਫਿਰ ਆਪਣੇ ਲਈ ਮਨੁੱਖ ਆਪ ਹੀ ਕੰਡੇ ਬੀਜ ਲਿਆ ਕਰਦਾ। ਪਹਿਲਾਂ ਕੌੜੇ ਬੋਲ ਦਿੰਦਾ, ਬਾਅਦ ਵਿੱਚ ਫਿਰ ਪਛਤਾਉਂਦਾ ਹੈ, ਅਤੇ ਉਹ ਬੰਦੇ ਵੀ ਕਦੇ ਕੰਮ ਨਹੀਂ ਆਉਂਦੇ। ਅਗਲਾ ਕਹਿੰਦਾ, ਉਦੋਂ ਮੈਨੂੰ ਕੀ ਬੋਲਿਆ ਸੈਂ। ਸਿਆਣੇ ਕਹਿੰਦੇ ਆ, ਜ਼ੁਬਾਨ ਦੇ ਬੋਲ ਜਿਹੜੇ ਆ ਗੰਡਾਸੇ ਤੋਂ ਵੀ ਭੈੜੀ ਸੱਟ ਮਾਰਦੇ ਆ। ਕਹਿੰਦੇ ਜਿੱਥੇ ਆਮ ਟੱਕ ਲੱਗਿਆ ਹੋਵੇ ਭਰ ਜਾਏਗਾ, ਪਰ ਜ਼ੁਬਾਨ ਦੇ ਦਿੱਤੇ ਹੋਏ ਫੱਟ ਕਦੇ ਨਹੀਂ ਭਰਿਆ ਕਰਦੇ, ਜ਼ਿੰਦਗੀ ਭਰ ਹਰੇ ਰਹਿੰਦੇ ਆ। ਗੁਰਮੁਖੋ, ਇੱਥੇ ਥੋੜ੍ਹੀਆਂ ਜਿਹਾ ਬੇਨਤੀਆਂ ਸਮਝਿਓ। ਮੇਰੇ ਸਤਿਗੁਰੂ ਕਹਿੰਦੇ ਨੇ, ਨਾ ਕਿਛ ਆਵਤ ਨਾ ਕਿਛ ਜਾਵਤ, ਸਭ ਖੇਲ ਕੀ ਉਹ ਹਰ ਰਾਇਓ। ਜਦੋਂ ਸਤਿਗੁਰੂ ਤੋਂ, ਜਦੋਂ ਪਾਤਸ਼ਾਹ ਤੋਂ ਇਹ ਉਲਾਂਭੇ ਹੋ ਜਾਏ, ਸਤਿਗੁਰੂ ਦਇਆਵਾਨ ਇਹਨੂੰ ਨਾ ਲੱਗਣ ਅਤੇ ਨਿਸ਼ਚਾ ਆ ਗਿਆ ਕਿਸੇ ਹੋਰ 'ਤੇ, ਅਤੇ ਪਾਤਸ਼ਾਹ ਕਹਿੰਦੇ ਨੇ ਫਿਰ ਕੀ ਹੁੰਦਾ। ਸਤਿਗੁਰੂ ਨੇ ਜੋ ਖੇਲ ਬਣਾਇਆ ਹੋਇਆ, ਫਿਰ ਮਨੁੱਖ ਉਹਦੇ ਤੋਂ ਵੀ ਅਣਜਾਣ ਹੋ ਜਾਂਦਾ। ਜਾਣਦਾ ਤਾਂ ਹੁੰਦਾ, ਫਿਰ ਜਾਣ ਕੇ ਜਾਣ ਬੁੱਝ ਕੇ ਅਣਜਾਣ ਪੁਣੇ ਵਾਲੀਆਂ ਹਰਕਤਾਂ ਕਰਦਾ, ਮੈਨੂੰ ਕੁਝ ਨਹੀਂ ਪਤਾ। ਮੇਰੇ ਸਤਿਗੁਰੂ ਕਹਿੰਦੇ ਨੇ, ਜਦੋਂ ਕਿਛ ਜਾਣ ਲਵੇ, ਦਇਆਵਾਨ ਸਤਿਗੁਰੂ ਨੂੰ ਜਾਣ ਲਵੇ, ਉਹਦੇ 'ਤੇ ਨਿਸ਼ਚਾ, ਉਹਦੇ 'ਤੇ ਵਿਸ਼ਵਾਸ ਆ ਜਾਏ। ਪਾਤਸ਼ਾਹ ਕਹਿੰਦੇ, ਨਾ ਕੁਛ ਜੰਮਦਾ ਅਤੇ ਨਾ ਕੁਝ ਮਰਦਾ, ਇਹ ਸਾਰਾ ਤਾਂ ਪ੍ਰਭੂ ਪਾਤਸ਼ਾਹ ਨੇ ਇੱਕ ਖੇਲ ਰਚਾਇਆ ਹੋਇਆ। ਫਿਰ ਮਨੁੱਖ ਨੂੰ ਸਮਝ ਪੈ ਜਾਂਦੀ ਹੈ, ਜਦੋਂ ਉਹਦੇ ਵਾਲੀ ਬਿਰਤੀ ਨਾਲ ਸੋਚਦਾ। ਸਤਿਗੁਰੂ ਕਹਿੰਦੇ, ਸੋਚੀ ਜ਼ਰਾ, ਵਿਚਾਰ ਕਰੀ, ਹੁਣ ਤੱਕ ਜ਼ਿੰਦਗੀ ਵਿੱਚ ਕੀ ਕਮਾਇਆ, ਹੁਣ ਤੱਕ ਜ਼ਿੰਦਗੀ ਵਿੱਚ ਕੀ ਕੀਤਾ ਹੈ, ਹੁਣ ਤੱਕ ਜ਼ਿੰਦਗੀ ਵਿੱਚ ਰੱਬ ਤੋਂ ਟੁੱਟ ਕੇ ਹੀ ਤੂੰ ਜਿਉਂਆ, ਸਤਿਗੁਰੂ ਦੀ ਸਿੱਖਿਆ ਤੋਂ ਬਗੈਰ ਹੀ ਤੈਂ ਜਿਉਣਾ ਕੀਤਾ, ਸਤਿਗੁਰੂ ਦੀ ਸਿੱਖਿਆ ਤੋਂ ਬਗੈਰ ਹੀ ਆਪਣੇ ਜੀਵਨ ਦੇ ਵਿੱਚ ਤੁਰਿਆ ਹੋਇਆ। ਹੁਣ ਤੱਕ ਤੂੰ ਗੁਰੂ ਤੋਂ ਇਲਾਵਾ ਕੀਤਾ ਕੀ ਹੈ, ਹੁਣ ਤੱਕ ਤੂੰ ਗੁਰੂ ਤੋਂ ਟੁੱਟ ਕੇ ਹੀ ਸਾਰੇ ਕਾਰਜ ਕੀਤੇ ਆ, ਹੁਣ ਤੱਕ ਤੂੰ ਗੁਰੂ ਤੋਂ ਬਿਲਕੁਲ ਲਾਂਭੇ ਹੋ ਕੇ ਹੀ ਕਾਰਜ ਕੀਤੇ ਆ। ਸੱਜਣਾ, ਯਾਦ ਰੱਖੀ, ਹੁਣ ਲੋੜ ਹੈ ਗੁਰੂ ਦੇ ਨਾਮ ਦੀ ਅਤੇ ਗੁਰੂ ਦੀ ਸਿੱਖਿਆ ਦੀ। ਪਾਤਸ਼ਾਹ ਕਹਿੰਦੇ, ਕਹੋ ਨਾਨਕ ਅਗਮ ਅਗਮ ਹੈ ਠਾਕੁਰ, ਭਗਤ ਟੇਕ ਹਰ ਨਾਇਓ। ਪਾਤਸ਼ਾਹ ਕਹਿੰਦੇ, ਸਰਬ ਪਾਲਕ ਪਰਮਾਤਮਾ ਅਪਹੁੰਚ ਹੈ, ਉਹਦੇ ਤੱਕ ਪਹੁੰਚਿਆ ਨਹੀਂ ਜਾ ਸਕਦਾ, ਸਭ ਜੀਵਾਂ ਦੀ ਪਹੁੰਚ ਤੋਂ ਪਰੇ ਹੈ। ਉਸਦੇ ਭਗਤਾਂ ਨੂੰ ਉਸ ਹਰੀ ਦੇ ਨਾਮ ਦਾ ਹੀ ਸਹਾਰਾ ਹੁੰਦਾ, ਅਤੇ ਅੱਜ ਤੈਨੂੰ ਵੀ ਉਹ ਸਹਾਰੇ ਦੀ ਲੋੜ ਹੈ। ਸੱਜਣਾ, ਤੇਰੇ ਉੱਪਰੋਂ ਮਾੜੀਆਂ ਸ਼ਕਤੀਆਂ ਤਦ ਟਲਣਗੀਆਂ, ਤੇਰੇ ਨਾਲ ਇਹ ਭੈੜੇ ਮਾੜੇ ਕੰਮ ਹੋਣੋਂ ਤਦ ਬੰਦ ਹੋਣਗੇ, ਜਦੋਂ ਤੂੰ ਸਤਿਗੁਰੂ ਦੀ ਸਿੱਖਿਆ ਨਾਲ ਜੁੜ ਜਾਏਗਾ, ਜਦੋਂ ਤੂੰ ਪਾਤਸ਼ਾਹ ਦੀ ਸਿੱਖਿਆ ਨਾਲ ਜੁੜੇਗਾ, ਸਤਿਗੁਰੂ ਦੇ ਨਾਮ ਨਾਲ ਜੁੜੇਗਾ, ਸਤਿਗੁਰੂ ਦੀ ਕਿਰਪਾ ਰਹਿਮਤ ਨਾਲ ਜੁੜੇਗਾ। ਸੱਜਣਾ, ਇਹ ਤੇਰੇ ਉੱਪਰ ਫਿਰ ਕਿਰਪਾ ਅਤੇ ਰਹਿਮਤ ਹੋਣੀ ਹੈ। ਗੁਰਮੁਖ ਪਿਆਰਿਓ, ਮੈਂ ਤਾਂ ਕਰਕੇ ਬੇਨਤੀਆਂ ਸਾਂਝੀਆਂ ਕੀਤੀਆਂ ਨੇ, ਕਿਉਂਕਿ ਮਨੁੱਖ ਜਿਹੜਾ ਹੈ ਪਾਤਸ਼ਾਹ ਤੋਂ ਟੁੱਟਿਆ ਹੋਇਆ। ਪਾਤਸ਼ਾਹ ਕਹਿੰਦੇ, ਪਾਰ ਬ੍ਰਹਮ ਪੂਰਨ ਪਰਮੇਸ਼ੁਰ, ਮਨ ਤਾਂ ਕੀ ਓਟ ਗਹੀ ਜੈ ਰੇ। ਪਾਤਸ਼ਾਹ ਕਹਿੰਦੇ, ਉਸ ਪਰਮਾਤਮਾ ਦਾ ਆਸਰਾ ਲੈਣਾ ਬਣਦਾ ਤੈਨੂੰ। ਜਦੋਂ ਇੱਕ ਛੱਤ ਨੂੰ ਲੰਮਾ ਕਰਨਾ ਹੋਵੇ, ਲੈਂਟਰ ਨੂੰ ਸਹਾਰਾ ਦੇਣ ਦੇ ਲਈ ਇੱਕ ਥੰਮਲੇ ਦਾ ਪ੍ਰਯੋਗ ਕਰਨਾ ਪੈਂਦਾ, ਅਤੇ ਅੱਜ ਤੇਰੀ ਜ਼ਿੰਦਗੀ ਨੂੰ ਥੰਮਣ ਦੇ ਲਈ ਥੰਮਲਿਆਂ ਦਾ ਪ੍ਰਬੰਧ, ਉਹ ਹੈ ਨਾਮ ਰੂਪੀ ਥੰਮਣ। ਪਾਤਸ਼ਾਹ ਕਹਿੰਦੇ, ਜਿਉਂ ਮੰਦਰ ਕੋ ਥੰਮ ਹੈ ਥੰਮਣ, ਜਿਸ ਤਰ੍ਹਾਂ ਉੱਚੇ ਮੰਦਰ ਨੂੰ, ਉੱਚੀ ਬਿਲਡਿੰਗ ਨੂੰ ਥੰਮਲੇ ਸਹਾਰਦੇ ਆ, ਉਹਦੇ ਬੋਝ ਨੂੰ ਸਹਾਰਾ ਦੇ ਕੇ ਆਪਣੇ ਉੱਪਰ ਉਸ ਬਿਲਡਿੰਗ ਨੂੰ ਉਸਰਨ ਦੇ ਵਿੱਚ ਮਦਦ ਕਰਦੇ ਆ, ਤੇਰੇ ਜੀਵਨ ਨੂੰ ਚੱਲਣ ਦੇ ਲਈ ਨਾਮ ਰੂਪ ਥੰਮਲਿਆਂ ਦੀ ਜ਼ਰੂਰਤ ਹੈ, ਸਪੋਰਟ ਦੀ ਜ਼ਰੂਰਤ ਹੈ ਪਿਆਰਿਆ। ਇਸ ਕਰਕੇ ਸਤਿਗੁਰੂ ਦੇ ਸਿਮਰਨ ਨਾਲ ਜੁੜੀ, ਪਾਤਸ਼ਾਹ ਦੇ ਨਾਮ ਨਾਲ ਜੁੜੀ, ਇਹ ਮਾੜੀਆਂ ਸ਼ਕਤੀਆਂ, ਮਾੜੇ ਸੰਕੇਤ ਸਭ ਕੁਝ ਬੰਦ ਹੋ ਜਾਣਗੇ।
पातशाह जी कृपा करन। मेरा सतगुर नानक चैनल सबसक्राइब करके रखियो, अगे भी करवा दिओ, वीडियो नू भी वध तो वध शेयर करियो, लाइक कमेंट भी जरूर करियो। सार संगत बेनतियां करो प्रवान, बुलाओ फतेह, आखो जी वाहिगुरु जी का खालसा वाहिगुरु जी की फतेह।